पंचायती जमीनों के उपर हुए नाजायज़ कब्जे हटाने लिए पटियाला पहुंचे कैबिनेट मंत्री कुलदीप सिंह धालीवाल। जंगलात विभाग के 43 एकड़ जमीन तो नाजायज़ कब्जे को कुलदीप सिंह धालीवाल ने पटियाला पहुंच के हटाया। तकरीबन पिछले 60 सालों तो एक परिवार के वलों इस जमीन के उपर नाजायज़ कब्जा किया गया सी, जिसनों अज हटाया गया है। गलबात दौरान कैबिनेट मंत्री कुलदीप सिंह धालीवाल ने आख्या कि असी पहला ही 25 अप्रैल में मीटिंग कर चुके हैं, जिस में सारे ही बड़े अधिकारी मौजूद सन, जिन्होंने फैसला लिया कि जिन्हें भी नाजायज़ कब्जे हैं पंचायती जमीनों के उपर उन्होंने जल्द हटाया जाएगा। पटियाला तो बलजीत सरना की रिपोर्ट, लाइव भारत। अज असी साढ़े मानयोग मुख्यमंत्री सरदार भगवंत सिंह मान जी के दिशा निर्देशों के उत्ते पिछले काफ़ी दिनों तो जदों की सरकार बनी सी उदों तो साढ़े महकमे वालों ऐसी फैसला किया कि पंजाब अंदर जिहड़ियां पंचायती जमीन के उत्ते लोगों का नजायज़ कब्जा है उन्होंने अं छुड़ा। कब्जा कितने भी है पहली जी खाली करके पंजाब सरकार के हवाले जी करनी है। पहला असी एक महीना वह रिव्यू किया सारा पूरा पंजाब का देखा कि की चक्कर है किन्ने केस है। फिर असी 25 अप्रैल में मीटिंग की सी अपने सारे जेडे महकमे के टॉप के अधिकारी है उन्होंने उदों असी फैसला किया कि असी यह मुहिम जी है इस महीने तो शुरू करांगे और इस महीने तक जिहड़ा काफ़ी 1000 एकड़ जमीन जी है वो पंजाब सरकार नू लैके कब्जा करा के वापस जी करांगे। अज असी पटियाले जिले दे विच और बहुत मैं तुहानू खुशी की खबर दसन जा रहा जो असी फैसला किया तो बहुत लोगों का यह सीगा कि कोई विरोध ना हो जी कि लोग गाड़ियों लड़ ना जी और असी पहला मोहाली के अंदर अभीपुर के बहुत महंगी जमीन सी 29 एकड़ जी वो सब लोगों ने देखी उसका कब्जा लिया। फिर अमृतसर के चगावां ब्लाक है पिंडी औल खुर्द पिंड है उत्ते 10 एकड़ किया और अज जी असी अपील की ताडे थ्रू मीडिया के थ्रू उस अपील का असर होना जरा शुरू हो गया। अज ये जमीन पंजाब सरकार की है वण विभाग की और इन बंदियां ने खुद कहा कि असी जमीन छड्डण लई तैयार। ये मान साहब की लोकप्रिय और लोगों के सुनिया जाना कि मानदार सरकार आई है तो सानू सहयोग करना चाहिए। ताडे थ्रू भी अज मैं फिर सब पंजाबियों को बेनती करूँगा कि पंजाब ताड़ा है, पंजाब किसी होर का नहीं गा, पंजाब उन्हां दसा गुरुआं का इस करके मुआवजा दे के जो जिमीदार अपने को रख सकता है नहीं ये नहीं हुआ कि देखो एक गल तो नोट करो सवाल पंजाब दा सर मेरी पार्टी का अकाली दल पार्टी का जा कांग्रेस पार्टी का बीजेपी का कोई सवाल नहीं है। चाहे साड़ी पार्टी का बंदा हो अकाली दल का बंदा कांग्रेस का बंदा होवे किसी भी पार्टी का बंदा होगा जी जिन्हें जमीन दबी होगी हर को छड़ावे तो जेडे मामले साढ़े हाई कोर्ट के कई मामले सुप्रीम कोर्ट के भी ने असी मान साहब को बेनती की है अपने एडवोकेट जनरल साहब को बेनती की है कि सानू एक चंगे वकीलों का पैनल दिता जाए स्टेट पावर हाईवे बंद है जिधर दी हाईवे लंघदा जिहड़ी चीज रस्ते च आउंदी अगले ढा के पता मार दे
ਅਸੀਂ ਕਿਸੇ ਦਾ ਘਰ ਬਣਿਆ, ਕਿਸੇ ਦਾ ਮਕਾਨ ਬਣਿਆ, ਕੁਛ ਵੀ ਬਣਿਆ, ਪਹਿਲਾਂ ਉਹਨੂੰ ਬੇਨਤੀ ਕਰਾਂਗੇ ਬਈ ਜਾਂ ਛੱਡ ਦੇ ਜਾਂ ਇਹਦੀ ਕੀਮਤ ਦੇ ਦੇ ਜਾਂ ਫਿਰ ਤਿਆਰ ਹੋ ਜਾਂ ਬਲਡੋਜ਼ਰ ਆਉਣਾ। ਜਿੱਥੇ ਜਿੱਥੇ ਇੱਕ ਇੱਕ ਦੋ ਦੋ ਵਾਰ ਮੁੱਖ ਮੰਤਰੀ ਰਹੇ ਤੁਹਾਡੇ, ਉਹਨਾਂ ਦੀ ਬਹੁਤ ਪਾਲ ਕੀਤੀ। ਨਵੀਨੀਕਰਨ ਕਿੱਦਾਂ ਕੀਤਾ ਜਾ ਰਿਹਾ ਪਿੰਡਾਂ ਦਾ, ਜਿਵੇਂ ਪਿੰਡ ਜਿਵੇਂ ਕਿਹਾ ਜਾਂਦਾ ਕਿ ਉਹਨਾਂ ਨੂੰ ਉਸੇ ਤਰ੍ਹਾਂ ਦੀ ਦਿੱਖ ਰੱਖੀ ਜਾਏਗੀ ਜਾਂ ਹੋਰ ਵੀ ਪਿੰਡ ਦਾ ਡਿਵੈਲਪਮੈਂਟ ਕਿੱਦਾਂ ਪਿੰਡ ਦੀ ਕਿੱਦਾਂ ਹੋਣੀ ਚਾਹੀਦੀ ਹੈ? ਨਹੀਂ, ਅਸੀਂ ਡਿਵੈਲਪਮੈਂਟ ਜਿਹੜੀ ਕਰ ਰਹੇ ਹਾਂ ਦੋ ਤਰ੍ਹਾਂ ਦੀ ਡਿਵੈਲਪਮੈਂਟ ਕਰ ਰਹੇ। ਇੱਕ ਤਾਂ ਇਸ ਵੇਲੇ ਮੇਜਰ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਪੀਣ ਵਾਲਾ ਪਾਣੀ ਅਤੇ ਗੰਦਾ ਪਾਣੀ, ਜਿਹੜਾ ਪਿੰਡਾਂ ਦੇ ਅੰਦਰ ਗੰਦੇ ਪਾਣੀ ਦੀ ਨਿਕਾਸੀ ਦਾ ਬਹੁਤ ਵੱਡਾ ਮੁੱਦਾ। ਪਹਿਲਾਂ ਤਾਂ ਅਸੀਂ ਇਹਨੂੰ ਕਰ ਰਹੇ ਹਾਂ ਕਿ ਪੀਣ ਵਾਲਾ ਪਾਣੀ, ਸਾਫ਼ ਸੁਥਰਾ ਪਾਣੀ ਲੋਕਾਂ ਤੱਕ ਕਿੱਦਾਂ ਪਹੁੰਚਾਇਆ ਜਾਵੇ। ਦੂਜਾ, ਅਸੀਂ ਜਿਹੜਾ ਪਿੰਡਾਂ ਦੇ ਵਿੱਚ ਛੱਪੜਾਂ ਦੇ ਵਿੱਚ ਪਾਣੀ ਦੀ ਜਗ੍ਹਾ ਹੈ ਨਹੀਂ, ਛੱਪੜ ਵੀ ਲੋਕਾਂ ਦੇ ਵੱਲ ਹੈ, ਨਾਲੀਆਂ ਦੇ ਵਿੱਚ ਗਲੀਆਂ ਦੇ ਵਿੱਚ ਪਾਣੀ ਫਿਰਦਾ, ਗੰਦੇ ਪਾਣੀ ਨੂੰ ਕਿੱਦਾਂ ਕੱਢਣਾ, ਉਹਦੇ ਲਈ ਅਸੀਂ ਪੰਜਾਬ ਕਿਸੇ ਹੋਰ ਦਾ ਨਹੀਂ ਗਾ, ਪੰਜਾਬ ਉਹਨਾਂ ਦਸਾਂ ਗੁਰੂਆਂ ਦਾ ਜਿਨ੍ਹਾਂ ਨੂੰ ਆਪਾਂ ਰੋਜ਼ ਮੱਥਾ ਟੇਕਦੇ ਹਾਂ। ਪੰਜਾਬ ਸ਼ਹੀਦ ਅੱਜ ਭਗਤ ਸਿੰਘ ਦਾ, ਪੰਜਾਬ ਕਦੇ ਵੀ ਬਾਬਿਆਂ ਦਾ, ਬੱਬਰ ਕਾਲੀਆਂ ਦਾ, ਪੰਜਾਬ ਸਾਡੀ ਵਿਰਾਸਤ ਹੈ, ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਮੈਂ ਲੋਕਾਂ ਨੂੰ ਕਹੂੰਗਾ ਕਿ ਤੁਸੀਂ ਜਿੰਨਾ ਚਿਰ ਵੀ ਜ਼ਮੀਨ ਵਰਤਣ ਲਈ ਠੀਕ ਹੈ, ਪਰ ਹੁਣ ਤੁਸੀਂ ਆਪਣੇ ਆਪ ਹੀ ਜਿੱਦਾਂ ਅੱਜ ਹੁਣੇ ਅੱਧੇ ਘੰਟੇ ਬਾਅਦ ਆਪਾਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ, ਜਿੱਦਾਂ ਇਹ ਸਰਦਾਰ ਸਾਹਿਬ ਨੇ, ਇੱਦਾਂ ਨੇ ਸਾਰਿਆਂ ਨੇ ਫੈਸਲਾ ਕੀਤਾ, 43 ਏਕੜ ਜ਼ਮੀਨ ਜਿਹੜੀ ਉਹ ਵਾਪਸ ਹੋਊਗੀ। ਉਸ ਤੋਂ ਇਲਾਵਾ 1.5 ਘੰਟੇ ਬਾਅਦ ਮੈਂ ਫਿਰ ਦੁਬਾਰਾ ਪ੍ਰੈਸ ਦੇ ਰੂਬਰੂ ਹੋਊਂਗਾ। ਇੱਕ ਹੋਰ ਥਾਂ 'ਤੇ ਇਸ ਵੇਲੇ ਕਬਜ਼ਾ ਲੈਣ ਦੀ ਮੁਹਿੰਮ ਚੱਲ ਰਹੀ ਤੁਹਾਡੇ ਜ਼ਿਲ੍ਹੇ ਦੇ ਵਿੱਚ, ਉਹ ਕੰਪਲੀਟ ਜਦੋਂ ਹੋਊਗੀ 14 ਏਕੜ, ਉਹ ਵੀ ਮੈਂ ਤੁਹਾਨੂੰ ਦੁਬਾਰਾ ਦੱਸੂੰਗਾ। ਮੇਰੀ ਪੰਜਾਬੀਆਂ ਨੂੰ ਬੇਨਤੀ ਹੈ ਕਿ ਅਸੀਂ ਵੇਖੋ ਕਾਨੂੰਨੀ ਲੜਾਈ ਲੜੇ, ਕਾਨੂੰਨੀ ਲੜਾਈ ਜਿਹੜੀ ਸਾਡੇ ਡਿਪਾਰਟਮੈਂਟ ਵੱਲੋਂ ਪੰਚਾਇਤੀ ਰਾਜ ਅਤੇ ਰੂਰਲ ਡਿਵੈਲਪਮੈਂਟ ਮਹਿਕਮੇ ਵੱਲੋਂ ਲੜੀ ਜਾ ਰਹੀ ਹੈ। ਅਸੀਂ ਇਹਦੇ ਤੋਂ ਇਲਾਵਾ ਵੀ ਫੈਸਲਾ ਕੀਤਾ ਕਿ ਇਹ ਤਾਂ ਸਾਡੀਆਂ ਜ਼ਮੀਨਾਂ, ਪਰ ਜਿੱਦਾਂ ਵਣ ਵਿਭਾਗ ਦੀ, ਕਿਤੇ ਇੰਡਸਟਰੀ ਦੀ, ਕਿਤੇ ਵੀ ਜਿੱਥੇ ਪੰਜਾਬ ਸਰਕਾਰ ਦੀ ਜ਼ਮੀਨ ਹੈ ਜਿੱਥੇ ਨਜਾਇਜ਼ ਕਬਜ਼ਾ, ਉਸ ਕਬਜ਼ੇ ਨੂੰ ਅਸੀਂ ਛਡਾਉਣਾ। ਮੰਤਰੀ ਸਾਹਿਬ, ਜਿਹੜੇ ਕਬਜ਼ੇ ਨੇ ਕਿਸ ਤਰ੍ਹਾਂ ਦੇ ਕਬਜ਼ੇ ਨੇ? ਕਿਉਂਕਿ ਜ਼ਿਆਦਾਤਰ ਜਿਹੜੇ ਕਬਜ਼ੇ ਨੇ BDPO ਜਾਂ ਸਰਪੰਚ ਜਾਂ ਪੰਚਾਂ ਦੀ ਸ਼ਮੂਲੀਅਤ ਹੁੰਦੀ ਆ, ਕੀ ਸਰਕਾਰ ਉਹਨਾਂ ਵਿਅਕਤੀਆਂ ਦੀ ਸ਼ਨਾਖਤ ਕਰੇਗੀ ਜਿਨ੍ਹਾਂ ਦੇ ਥਰੂ ਇਹ ਕਬਜ਼ੇ ਜਿਹੜੇ ਸ਼ਾਮਲ ਆਟਾ ਜ਼ਮੀਨਾਂ 'ਤੇ ਹੁੰਦੇ ਰਹੇ ਆ? ਵੇਖੋ, ਅਸੀਂ ਜਿੰਨਾ ਕੁ ਰਿਵਿਊ ਕੀਤਾ, ਅਜੇ ਬਹੁਤ ਚੀਜ਼ਾਂ ਬਾਹਰ ਆਉਣਗੀਆਂ, ਸਾਨੂੰ ਲੱਗਾ ਕਿ ਕੁਛ ਤਾਂ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਹੀ ਹੋਏ। ਪੰਜਾਬ ਦਾ ਜਿਹੜਾ ਸੱਤਿਆਨਾਸ਼ ਹੋਇਆ ਹੁਣ ਤੱਕ ਪਿਛਲੇ 15-20 ਸਾਲਾਂ ਦੇ ਵਿੱਚ, ਉਹ ਵੋਟ ਸਿਆਸਤ ਨੇ ਪੰਜਾਬ ਦਾ ਬਹੁਤ ਬੇੜਾ ਗਰਕ ਕੀਤਾ। ਇਹ ਜ਼ਮੀਨਾਂ ਦੇ ਉੱਤੇ, ਛੱਪੜਿਆਂ ਦੇ ਉੱਤੇ ਕਬਜ਼ੇ, ਮੈਂ ਖੁਦ ਸਰਪੰਚ ਰਿਹਾ ਆਪਣੇ ਪਿੰਡ ਦਾ, ਇਹ ਜਿਹੜੇ ਕਬਜ਼ੇ ਹੁੰਦੇ ਆ ਵੋਟਾਂ ਦੀ ਖਾਤਰ ਹੀ ਲੋਕ ਕਰਾ ਦਿੰਦੇ ਆ। ਆਪਣੇ ਕਿਸੇ ਮੈਥੀ ਨੂੰ 2 ਕਿੱਲੇ ਦੇ ਦਿੱਤੀ, 3 ਕਿੱਲੇ ਦੇ ਦਿੱਤੀ, ਠੀਕ ਹੈ ਜੀ, ਤੋਂ ਬਾਅਦ ਛੱਪੜ ਦੇ ਅਗਲੇ ਨੂੰ ਘਰ ਬਣਾਉਣ ਦੀ ਇਜਾਜ਼ਤ ਦੇ ਦਿੱਤੀ। ਇੱਕ ਤਾਂ ਇਹ ਆ, ਜਿਹੜੀ ਧੱਕੇ ਦੇ ਨਾਲ ਬਹੁਤ ਲੋਕਾਂ ਨੇ, ਕਈ ਤੁਹਾਨੂੰ ਫਾਰਮ ਅਗਲੇ ਦਿਨਾਂ 'ਚ ਤੁਹਾਡੇ ਸਾਹਮਣੇ ਆ ਜਾਣਗੇ, 100-100 ਏਕੜ ਦੇ, 150-150 ਏਕੜ ਦੇ, 200-200 ਏਕੜ ਦੇ, ਜਿੱਥੇ ਧੱਕੇ ਦਾ ਪੋਲੀਟੀਕਲੀ ਆਪਣੇ ਰਾਜ ਦੇ ਦਾਬੇ ਨਾਲ ਜਿਹੜਾ ਜ਼ਮੀਨਾਂ 'ਤੇ ਕਬਜ਼ੇ ਕੀਤੇ, ਤੁਸੀਂ ਕਬਜ਼ੇ ਲੈ ਰਹੇ ਹੋ, ਉਸ ਤੋਂ ਬਾਅਦ ਫਿਰ ਇੱਕ ਮਸਲਾ ਕਿ ਜ਼ਮੀਨਾਂ ਨੂੰ ਤੁਸੀਂ ਕਿਵੇਂ ਮੰਡਣਾ ਹੈ, ਇਹਦਾ ਅੱਗੇ ਕਰਨਾ ਕੀ? ਕਿਉਂਕਿ ਦੁਬਾਰਾ ਫਿਰ ਇੱਕ ਵਾਰੀ ਤੁਸੀਂ ਟਰਾਈ ਕਰ ਰਹੇ ਹੋ ਉਹਨਾਂ ਨੂੰ ਵਾਪਸ ਲੈਣ ਦੀ, ਫਿਰ ਉਸ ਤਰੀਕੇ ਨਾਲ ਵੀ ਜਾ ਸਕਦੀ ਹੈ ਵਾਪਸ? ਨਹੀਂ, ਵਾਪਸ ਨਹੀਂ ਜਾਊਗੀ। ਜਿਹੜੀ ਜ਼ਮੀਨ ਅਸੀਂ ਵਾਪਸ ਲੈ ਦੇ, ਜਿਹੜੀ ਖੇਤੀ ਵਾਲੀ, ਉਹੀ ਦੁਬਾਰਾ ਫਿਰ ਖੇਤੀ ਲਈ ਉਹਦੀ ਔਕਸ਼ਨ ਕਰਾਂਗੇ, ਬੋਲੀ ਠੇਕੇ 'ਤੇ ਦੇਵਾਂਗੇ। ਔਰ ਜਿਹੜੇ ਕਮਰਸ਼ੀਅਲ ਪਲਾਟ ਨੇ ਬਹੁਤ ਸਾਰੇ ਥਾਵਾਂ 'ਤੇ, ਲੁਧਿਆਣੇ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਥਾਵਾਂ 'ਤੇ ਸਾਡੀ ਕਮਰਸ਼ੀਅਲ ਜ਼ਮੀਨ ਹੈ, ਉਹਨੂੰ ਅਸੀਂ ਕਮਰਸ਼ੀਅਲੀ ਮਤਲਬ ਯੂਜ਼ ਕਰਾਂਗੇ, ਇੰਡਸਟਰੀ ਲਾਉਣ ਲਈ ਯੂਜ਼ ਕਰਾਂਗੇ, ਸਰਕਾਰ ਯੂਜ਼ ਕਰੂਗੀ, ਮਾਨ ਸਾਹਿਬ ਦੀ ਸਰਕਾਰ ਉਹਨੂੰ ਸਹੀ ਢੰਗ ਨਾਲ ਜਿਹੜਾ ਉਹਦੀ ਬੋਲੀ ਕਰਕੇ ਉੱਥੇ ਇੰਡਸਟਰੀ ਜਿਹੜੀ ਹੈ। ਨਹੀਂ, ਵਿਅਕਤੀ ਜਿਹੜੇ, ਜਿੱਦਾਂ ਅੱਜ ਵੀ ਆਪਾਂ ਜਾਣਾ, ਇੱਕ ਦੋ ਵਿਅਕਤੀ ਹੈ, ਕੋਈ ਬਹੁਤ ਵੱਡਾ ਨਹੀਂ ਹੈ। ਤੁਸੀਂ ਨੋਟ ਕਰੋ, ਪਿੰਡਾਂ ਦੇ ਅੰਦਰ ਜਿਹੜਾ ਜ਼ਮੀਨਾਂ ਦੇ ਉੱਤੇ ਕਬਜ਼ਾ, ਉਹ ਕਿਤੇ ਸਾਰੇ ਪਿੰਡ ਦੇ ਨਹੀਂ ਕੀਤਾ ਹੁੰਦਾ,
एक दो बंदे होंगे पिंडा दे विच जिन्हां ने कब्जा किया होंदा, बाकी तो लोगों का बेचारे का इन्ना इंट्रस्ट नहीं होंदा, सगों चाहुंदे आ कि जिहड़े जमीन छुट्टे साडे पिंड दी आमदन वधे, पंचायत नूं पैसे आउण, और बड़े लोग खुश आ। सानूं तां जी मेरा एक मिनट फोन बंद नहीं होंदा, फाजिलका बोल जीदा पता नहीं कितों कितों कॉल आई जांदियां। साडी चार पंजाब दे सब कई वारी कई लोकां ने नहीं मतलब सरकार ने 4000 एकड़ जमीन है, सब तों वध पटियाला दा रिकॉर्ड आया शामला जमीन जिहड़ी दबियां होईयां ने, 4000 पंजाब दा रिकॉर्ड है जी। कोई गल नहीं, सहजे सहजे इत्थे लोकां नूं बेनती भी करांगे, हाथ भी जोड़ांगे, घरी जाणा पिया घरी भी जावांगे, नहीं मन्नणगे तां फिर कानूनी कार्रवाई। कैबिनेट मंत्री भी मौजूद ने, मंत्री साहब सरकारी फंड है ਉਹ ਚਾਹੇ ਛੱਪੜਾਂ 'ਤੇ ਹੈ ਚਾਹੇ ਉਹ ਸੜਕਾਂ 'ਤੇ ਹੈ ਇੱਟਾਂ 'ਤੇ ਟਾਈਲਾਂ 'ਤੇ ਉਹ ਵੀ ਬੜਾ ਲਗਾਇਆ ਜਾ ਰਿਹਾ ਹੈਗਾ, ਉਹਦੀ ਵੀ ਜ਼ਿਆਦਾ ਮਤਲਬ ਖਰਾਬ ਹੁੰਦਾ ਹੈਗਾ, ਉਹਦੇ ਬਾਰੇ ਕੀ ਕਹੋਗੇ? ਉਹਦੇ ਲਈ ਵੀ ਅਸੀਂ ਹੁਣ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜੇ ਪਹਿਲਾਂ ਫੰਡ ਜਾਂਦੇ ਸੀਗੇ ਉਹ ਬਿਨਾਂ ਯੋਜਨਾ ਤੋਂ ਬਿਨਾਂ ਡਰਾਇੰਗ ਤੋਂ ਬਿਨਾਂ ਡਿਜ਼ਾਇਨ ਕੀਤਿਆਂ ਤੋਂ ਉਹ ਫੰਡਾਂ ਦੀ ਫਿਰ ਦੁਰਵਰਤੋਂ ਹੋ ਜਾਂਦੀ ਸੀ। ਹੁਣ ਜਿਹੜਾ ਅਸੀਂ ਫੰਡ ਭੇਜਾਂਗੇ ਪਿੰਡਾਂ ਦੇ, ਮਾਨ ਸਾਹਿਬ ਦੀ ਸਰਕਾਰ ਜਿਹੜਾ ਪੈਸਾ ਭੇਜੂਗੀ ਉਹਦਾ ਬਕਾਇਦਾ ਪੂਰਾ ਡਿਜ਼ਾਇਨ ਤਿਆਰ ਕਰਕੇ ਆਪਣੇ ਇੰਜੀਨੀਅਰ ਵਿੰਗ ਨੂੰ ਲਾ ਕੇ ਉਹਦਾ ਪੂਰਾ ਹੱਥ ਚੀਜ਼ ਕਰਕੇ ਆਪਣਾ ਮੁਆਵਜ਼ਾ ਦੇ ਕੇ ਉਹ ਜਿਹੜਾ ਜ਼ਿਮੀਂਦਾਰ ਉਹ ਆਪਣੇ ਕੋਲ ਰੱਖ ਸਕਦਾ। ਨਹੀਂ ਇਹ ਨਹੀਂ ਹੋਇਆ ਕਿਤੇ, ਪਹਿਲਾਂ ਤਾਂ ਅਸੀਂ ਇਹਨੂੰ ਕਰ ਰਹੇ ਹਾਂ ਕਿ ਪੀਣ ਵਾਲਾ ਪਾਣੀ ਸਾਫ਼ ਸੁਥਰਾ ਪਾਣੀ ਲੋਕਾਂ ਤੱਕ ਕਿੱਦਾਂ ਪਹੁੰਚਾਇਆ ਜਾਵੇ, ਦੂਜਾ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਛੱਪੜਾਂ ਦੇ ਵਿੱਚ ਪਾਣੀ ਦੀ ਜਗ੍ਹਾ ਹੈ ਨਹੀਂ, ਛੱਪੜ ਵੀ ਲੋਕਾਂ ਦੇ ਵੱਲ ਹੈ, ਨਾਲੀਆਂ ਦੇ ਵਿੱਚ ਗਲੀਆਂ ਦੇ ਵਿੱਚ ਪਾਣੀ ਫਿਰਦਾ, ਗੰਦੇ ਪਾਣੀ ਨੂੰ ਕਿੱਦਾਂ ਕੱਢਣਾ, ਉਹਦੇ ਲਈ ਅਸੀਂ ਪੂਰੀ ਮਤਲਬ ਜਿਹੜੀ ਆ ਉਹ ਤਿਆਰੀ ਕਰ ਰਹੇ। ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਦੋ ਚਾਰ ਛੱਪੜ ਜਿਹੜੇ ਆ ਉਹ ਤੁਹਾਨੂੰ ਦਿਖਾਵਾਂਗੇ ਕਿੱਦਾਂ ਅਸੀਂ ਠੀਕ। ਸਰ, ਪਿੰਡਾਂ 'ਚ ਕਰੋੜਾਂ ਦੇ ਪ੍ਰੋਜੈਕਟ ਲੱਗੇ ਸੀ ਜੀ, ਪਟਿਆਲਾ ਜ਼ਿਲ੍ਹੇ 'ਚ ਜਾਂ ਪੰਜਾਬ 'ਚ ਪੰਚਾਇਤੀ ਵਿਭਾਗ ਦੇ ਨਾਲ ਮਿਲ ਕੇ, ਉਹ ਪ੍ਰੋਜੈਕਟ ਸਰ ਠੱਪ ਹੋ ਕੇ ਰਹਿ ਗਏ ਨੇ ਇੱਕ ਇੱਕ ਸਾਲ ਚੱਲਣ ਤੋਂ ਬਾਅਦ, ਕੰਪਨੀਆਂ ਨੇ ਜਿਹੜੀਆਂ ਉਹ ਫਰਾਰ ਹੋ ਗਏ ਨੇ, ਉਹਦੇ ਬਾਰੇ ਪੰਚਾਇਤ ਵਿਭਾਗ ਕੀ ਕਰੂਗਾ? ਅਸੀਂ ਇਹ ਕਹਿੰਦੇ, ਸ਼ਾਇਦ ਤੁਸੀਂ ਮੇਰੀ ਪਹਿਲਾਂ ਵੀ ਪੀਸੀ ਸੁਣੀ ਹੋਵੇ, ਅਸੀਂ ਇੱਕ ਗੱਲ ਤੁਸੀਂ ਨੋਟ ਕਰ ਲਓ, ਤੁਹਾਡੇ 'ਚੋਂ ਬਹੁਤ ਲੋਕ ਜਾਣਦੇ ਹੋਣਗੇ, ਪੰਜਾਬ ਦੇ ਵਿੱਚ ਇੱਕੋ ਇੱਕ ਮੁੱਖ ਮੰਤਰੀ ਹੋਇਆ ਪ੍ਰਤਾਪ ਸਿੰਘ ਕੈਦੋਂ। ਸਰਦਾਰ ਪ੍ਰਤਾਪ ਸਿੰਘ ਕੈਦੋਂ ਕੋਲ ਜਦੋਂ ਕੋਈ ਫਾਈਲ ਜਾਂਦੀ ਸੀ ਨਾ, ਉਹ ਆਪਣੇ ਸੈਕਟਰੀ ਨੂੰ ਕਹਿੰਦਾ ਸੀ ਕਿ ਮੇਰੇ ਕੋਲ ਉਹ ਫਾਈਲ 'ਤੇ ਦਸਤਖਤ ਕਰਾਇਓ ਜਿਹਦਾ ਅਸਰ ਘੱਟੋ ਘੱਟ 30 ਸਾਲ 25 ਸਾਲ ਰਹੇ। ਔਰ ਸਰ, ਮੈਂ ਤੁਹਾਨੂੰ ਕਹਿਣ ਲੱਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਵਿੱਚ, ਸਾਡੇ ਮਾਨਯੋਗ ਮੁੱਖ ਮੰਤਰੀ ਦੀ ਸਰਕਾਰ ਦੇ ਵਿੱਚ ਜਿਹੜੀ ਇੱਕ ਵੀ ਇੱਟ ਲੱਗੂਗੀ ਘੱਟੋ ਘੱਟ ਦੁਬਾਰਾ ਉੱਥੇ 25 ਸਾਲ ਇੱਟ ਲਾਉਣ ਦੀ ਲੋੜ ਨਹੀਂ ਪੈਂਦੀ।